ਆਸ ਕਰ ਲੈਣੇ ਕੱਲ ਰਹਿਣ ਦੇਣੇ ਆ ਅੱਜ ਚੱਚ ਜਾਣੇ ਕੱਲ ਰਹਿਣ ਦੇਣੇ ਆ ਅੱਗਿਆਂ ਨੂੰ ਦੇਣੇ ਫੇਰ ਕੀ ਆ ਫੇ ਤੁਸੀਂ ਕਿਹੜੇ ਪਾਣੀ ਆ ਫੇਰ ਜਿਹੜਾ ਇੱਕ ਸੱਚਾ ਬੰਦਾ ਸਾਫ ਸੁਥਰਾ ਬਾ ਪਰਮੇਸ਼ਰ ਦੀ ਨਜ਼ਰ ਤੇ ਬੰਦਾ ਖੁਦ ਬੇਸ਼ਤਾਨ ਨੂੰ ਬੋਲ ਰਿਹਾ ਮੇਰਾ ਬੰਦਾ ਦਾ ਮੀ ਖੁਦ ਪਰ ਇਹਦੀ ਵੜਾ ਕਿਸੇ ਇਨਸਾਨ ਨੇ ਸਿਫਤ ਕਰ ਰਿਹਾ ਕਿਸੇ ਦੀ ਪਰਮੇਸ਼ਰ ਸਿਫਤ ਕਰ ਰਿਹਾ ਇਥੇ ਅਜ਼ੂਬ ਦੀ ਪਰਮੇਸ਼ਰ ਵਡਿਆਈ ਕਰ ਰਿਹਾ ਅਜ਼ੂਬ ਦੀ ਕਿ ਬੰਦਾ ਇਦਾਂ ਦਾ ਤੇ ਉਹ ਇਮਾਨ ਤੇ ਪ੍ਰੀਖਿਆ ਆ ਗਈ ਅੱਜ अज कहते इदा क्यों बी क्यों अटैक हो गए बी पता अटैक क्यों आया असि डीपली पढ़ा ना तो पता चलेगा कि अजूबे च कमी निकल आई जिस कमी नु दूर करने लिए परमेश्वर ने यह स्टैप उठाया सी। फिर तुम कि कहते कमियां नहीं है प्रभु वडियाई कर अपने शब्दों का भी एक कमी है इन्ना होने के बाद भी फिर एक कमी आ उस कमी के परमेश्वर बड़ी विपत्ता विपत्ति जीवन च पार बच्चे चल गए धियां घर बार डंगर बच्छा सब कुछ रो आ गया चल गया शरीर कीड़े चलन बह गए छोटी जी गलती अब तुम अपने अपने मैं तो 24 घंटे ना करना मेरे ना प्रभु का फेक आ कोई प्रभु तुहाडे नाल गल नहीं करता अपने मन ना खुद गल करते हो खुद तुहाडा मन तुहाडे नाल करता तुसीं कहिंदे परमेश्वर परमेश्वर एडा वेला नहीं कि तुहाडे नाल करता रहे उन्हें होर भी बड़े काम है पूरा संसार जिहड़ा उन्हें चलाना हुंदा वो कला तो नहीं आ गया जब मेरे लिए नहीं आ गया तो गल करते प्रभु ने मैनू इदा किया प्रभु ने मैं नहीं तेरे मन की उपज आ तेरी सोच की उपज आ तेरी सोच तेन बार बार कहती है क्योंकि एडे धर्मी असं नहीं हाँ कि 24 घंटे परमेश्वर साढ़े अगे बैठा रहे अजूब किड्डा वड्डा धर्मी ओदे अगे आया परमेश्वर छुड़ान तक नहीं आया लास्ट च आया जाके जो हद हो गई उदू आया परमेश्वर फिर असं कहते हैं प्रभु ने इदा कहता प्रभु ने उदा कहता प्रभु नहीं रोंग बिल्कुल रोंग प्रीचिंग क्योंकि परमेश्वर सिर्फ खास गल्लां दसन वास्ते किते महीने विच किते एक बारी गल करदा जाके कोई खास कोई टॉपिक किसी विषय बारी दसना कोई खास कोई आने वाले समय के बारे दसना फिर जाके प्रभु जाहिर करदा साडे मन दी उपज आ हां इदा हुंदा कि सपनों द्वारा मेरा परमेश्वर दर्शनों द्वारा मेरा परमेश्वर गलबात करता वह भी अपने दासा दासियां नूं भेज के गल करता खुद नहीं आता खुदावन अपने दासा दे रूप का धारण लैके उन्हें दसदा कि मैं नाल हाँ बड़ी आई वाले दर्शन सपने बड़ी डूंगाई वाला अज लोग हर कोई कहे मैनू सपना आ गया मैनू इदा हो गया तुहाडे मन की उपज भी हुंदी है जो तुसी सारा दिन सोचते रहते हो सारे दिन वल ध्यान लैंदे हो उही ध्यान बन के तुहाडे माइंड विच घूमदा रहिंदा कई प्रकार के दर्शन पर असी चाहने कि असी खरी शिक्षा तुहानू देईए पर तुसी है बच्चे तुहानू की देईए तुसी तो उन्नी पचानी रोटी जिन्ना जिदा बच्चा छोटा बच्चा दे पचांदा तुहाडा दलिया वाला कि तुहानू दलिया खवावांगे तो फिर तुहानू पचना रोटी वाल तुसी आंदे ही नहीं पे असी रोटी देना चाहते तुहानू ताकत वाली पर तुसी दलिया दे टिके होए हो खिचड़ी दे टिके होए कि सानू खिचड़ी मिलती रहे असी चाहते तुहानू हैवी खुराक देईए ताकि तुसी स्वर्ग राज पहुंच सको छोटी छोटी गल्लां तो ही रहो बस प्रार्थना करी काफी नहीं हुंदा कि असी प्रार्थना प्रार्थना करदे आ काफी प्रार्थना करना प्रार्थना तो अलग भी एक हैगा वा अलग भी कुछ तुम जीना वा मैं प्रार्थना की मैं इन्नी प्रार्थना मैं रात रात लग रहा रात रात की करते बे तुम रात रात जो पास्टर ओदी कॉलिंग उन्हें जागना क्योंकि उन लोगों में जाके हाथ रखने उन लोगों को हील करना डिलीवर करना ओदे पल्ले कुछ होएगा तो किसी करो जो तुम कि हाथ रखना करो प्रार्थना प्रार्थना एक कड़ी है मसीह जीवन की एक जिंदगी जिदा पानी है साढ़े शरीर के लिए पानी जरूरी है ना पानी के बिना असं जीवित नहीं रह सकते इदा प्रार्थना तो बिना असं जीवित नहीं रहते पर फोकी प्रार्थना ने कुछ नहीं बनना प्रार्थना ए होके की जाएगी फिर काम आनी है ये होके कि जिदा अजूब धर्मी बारी पढ़ रहे कि अजूब इन्हें धर्मी इन विपत्तियां आ गई ए रह के गल करनी कि पिता मैं अजूब वगू धर्मी नहीं हाँ पिता मैं बाइबल जानी हाँ अजूब इन्हें धर्मी थी और विपत्तियां आ गई प्रभु मैं धर्मी नहीं हाँ अजूब सहज सुखदा सी सहज योग से प्रभु ताकत थी क्योंकि धर्मी सी उन्हें सह लिया सब कुछ प्रभु हाडे अंदर इन्नी दलेरी नहीं हाँ आप बच्चे हाँ प्रभु हाडे अंदर दलेरी है सानू देखना दे प्रभु सानू कढ़ लैना जंजाला विच प्रभु वचना दोबारा गल करो फिर प्रार्थना करो फिर तुहाडी सुनी जाएगी जे कल्ले बैठ के रोल जाओगे
ਤਰ੍ਹਾਂ ਨਹੀਂ ਕਰਨਾ ਕਿਉਂਕਿ ਤੁਸੀਂ ਵਚਨਾਂ ਦੇ ਵਿੱਚੋਂ ਗੱਲ ਨਹੀਂ ਕਰਦੇ। ਤੁਸੀਂ ਵਚਨਾਂ ਵਿੱਚੋਂ ਗੱਲ ਕਰੋਗੇ, ਪ੍ਰਭੂ ਜੀ ਅਜੂਬ ਨਾ ਇਦਾਂ ਹੋਇਆ, ਮੇਰੇ ਨਾਲ ਨਾ ਹੋਏ, ਪ੍ਰਭੂ ਪ੍ਰਭੂ ਅਜੂਬ ਤੇਰੀ ਪ੍ਰੀਖਿਆ ਨੂੰ ਚੱਲ ਸਕਿਆ, ਪਰ ਅਸੀਂ ਇੰਨੇ ਮਜ਼ਬੂਤ ਨਹੀਂ ਕਿ ਤੇਰੀ ਪ੍ਰੀਖਿਆ ਨੂੰ ਚੱਲ ਸਕੀਏ। ਪਿਤਾ ਸਾਡੇ ਤੇ ਦਇਆ ਕਰ, ਸਾਨੂੰ ਮਜ਼ਬੂਤ ਕਰ, ਸਾਨੂੰ ਸਾਮਰਥੀ ਅਜੂਬ ਵਾਂਗੂ ਬਣਾ ਕਿ ਅਸੀਂ ਹਰ ਮੁਸ਼ਕਲ ਦਾ ਸਾਹਮਣਾ ਕਰ ਸਕੀਏ। ਡਟ ਕੇ ਪਿਤਾ ਪਰਮੇਸ਼ਰ ਅਸੀਂ ਆਪਣੀ ਲੜਾਈ ਨੂੰ ਲੜ ਸਕੀਏ, ਆਪਣੇ ਘਰ ਨੂੰ ਆਜ਼ਾਦ ਕਰ ਸਕੀਏ। ਪ੍ਰਭੂ ਸਾਨੂੰ ਅਜੂਬ ਵਰਗਾ ਕਰ ਦੇ ਫਿਰ, ਅਗਰ ਤੂੰ ਵਿਪੱਤੀਆਂ ਦੇਣੀਆਂ ਤਾਂ ਸਾਨੂੰ ਅਜੂਬ ਵਰਗਾ ਮਨ ਵੀ ਦੇ ਪ੍ਰਭੂ, ਅਜੂਬ ਵਰਗੀ ਸੱਚਾਈ ਵੀ ਦੇ, ਅਜੂਬ ਵਰਗਾ ਖਰਾ ਮਨ ਵੀ ਦੇ ਪ੍ਰਭੂ। ਮੰਗੋ ਪਰਮੇਸ਼ਰ ਕੋ ਵਚਨ ਦੇ ਦੁਆਰਾ ਮੰਗੋ, ਖਾਲੀ ਮੰਗਣ ਨਾਲ ਕੁੱਖ ਨਹੀਂ ਮਿਲਣਾ ਹੈਗਾ। ਇਸ ਲਈ ਤੁਹਾਨੂੰ ਕਹਿੰਦਾ ਬਾਈਬਲ ਪੜ੍ਹੋ, ਪ੍ਰਾਰਥਨਾ ਕਰਦੇ ਅੱਧੀ ਅੱਧੀ ਰਾਤ ਕਰਦੇ ਰਹੋ, ਗੁੱਟਨੇ ਲਾ ਕੇ ਕਰਦੇ ਰਹੋ, ਵੇਸਟ ਤੁਹਾਡੀ ਪ੍ਰਾਰਥਨਾ ਜਦ ਤੁਸੀਂ ਵਚਨ ਦੇ ਵਿੱਚੋਂ ਪ੍ਰਾਰਥਨਾ ਨਹੀਂ ਕਰਦੇ। ਏਸਤਰ, ਏਸਤਰ ਦੀ ਜ਼ਿੰਦਗੀ ਦੇਖੀ ਹੈ ਤੁਸੀਂ, ਮਾਂ ਬਾਪ ਨੇ ਸੀ ਉਹਦੇ, ਚਾਚੇ ਨੇ ਪਾਲੀ, ਚਾਚੇ ਨੇ ਵੱਡੀ ਕੀਤੀ, ਪਰ ਇੱਕ ਧੀ ਦੀ ਮਾਂ ਬਾਪ ਦੇ ਬਿਨਾਂ ਦੀ ਲਾਈਫ ਕਿੱਦਾਂ ਦੀ ਹੋਊਗੀ? ਕਿਉਂਕਿ ਇੱਕ ਬੱਚੇ ਨੂੰ ਮਾਂ ਬਾਪ ਜ਼ਰੂਰੀ ਚਾਹੀਦਾ, ਚਾਹੇ ਲੱਖ ਤਾਇਆ ਚਾਚੀ ਹੋ ਜਾਏ, ਪਰ ਜਿੰਨਾ ਤੱਕ ਉਹਦੇ ਆਪਣੇ ਮਾਂ ਬਾਪ ਨਹੀਂ, ਉਹ ਅੰਦਰ ਤੋਂ ਸੁਖੀ ਨਹੀਂ ਇਨਸਾਨ, ਉਹਨੂੰ ਆਪਣੇ ਮਾਂ ਬਾਪ ਚਾਹੀਦੇ ਆ। ਔਰ ਜਦੋਂ ਪਰਮੇਸ਼ਵਰ ਉਹਦਾ ਢਾਲ ਬਣਿਆ, ਚਾਚੇ ਨੇ ਸਭ ਕੁਝ ਸਿੱਖਿਆ ਦਿੱਤੀ, ਬਾਈਬਲ ਦੇ ਵਿੱਚ ਸਿਖਾਇਆ ਉਪਵਾਸ ਕਰਨਾ, ਇੱਕ ਪਵਿੱਤਰ ਜੀਵਨ 'ਚ ਕਿੱਦਾਂ ਜੀਣਾ, ਉਹਨੇ ਉਦਾਂ ਦਾ ਜੀਵਿਆ ਜਿੱਦਾਂ ਤਾਂ ਚਾਚੇ ਨੇ ਦੱਸਿਆ, ਔਰ ਇੱਕ ਦਿਨ ਰਾਣੀ ਬਣੀ। ਤੁਸੀਂ ਰਾਣੀਆਂ ਬਣਨਾ ਚਾਹੁੰਦੀ ਹੋ ਨਾ? ਅੱਜ ਕਰੋ ਪਵਚਨ ਦੇ ਵਿੱਚੋਂ ਦੀ ਗੱਲ ਕਿ ਪ੍ਰਭੂ ਮੈਨੂੰ ਇਸ ਤਰ੍ਹਾਂ ਵਰਗੀ ਬਣਾ ਦੇ, ਮੈਨੂੰ ਜਿੱਦਾਂ ਉਹ ਕੱਲੀ ਸੀ, ਉਹਨੇ ਉਹਦਾ ਮਾਂ ਬਾਪ ਨਹੀਂ ਸੀ, ਪਰ ਉਹਦੇ ਚਾਚੇ ਨੇ ਉਹਨੂੰ ਸਿੱਖਿਆ ਦਿੱਤੀ। ਪ੍ਰਭੂ ਸਾਡੇ ਮਾਂ ਬਾਪ ਨੂੰ ਤੁਹਾਨੂੰ ਸਾਨੂੰ ਤੇਰੇ ਨਾਲ ਜੋੜਿਆ ਨਹੀਂ, ਸਾਨੂੰ ਸਹੀ ਸਿੱਖਿਆ ਨਹੀਂ ਦਿੱਤੀ, ਪਰ ਪ੍ਰਭੂ ਤੂੰ ਸਾਡੀ ਡਿਵਾਈਨ ਹੈਲਪਰ ਆ, ਤੇਰਾ ਆਤਮਾ ਸਾਡੀ ਡਿਵਾਈਨ ਹੈਲਪ ਜਿਹੜਾ ਸਾਨੂੰ ਤੇਰੇ ਨਾਲ ਜੋੜੇਗਾ ਤੇ ਸਾਡੇ ਬੰਧਨਾਂ ਨੂੰ ਤੋੜੇਗਾ, ਤੇ ਅਸੀਂ ਵੀ ਰਾਣੀਆਂ ਬਣਾਂਗੇ, ਅਸੀਂ ਵੀ ਰਾਜੇ ਬਣਾਂਗੇ। ਤੇ ਤੁਸੀਂ ਬਣੋਗੇ ਜੇ ਤੁਸੀਂ ਵਚਨਾਂ ਦੇ ਵਿੱਚੋਂ ਗੱਲ ਕਰੋਗੇ, ਫੋਕੀ ਕਰੋਗੇ, ਪ੍ਰਭੂ ਕਰਦੇ ਆ ਕੰਮ, ਉਹ ਕਰਦੇ, ਪ੍ਰਭੂ ਵਿਹਲਾ ਨਹੀਂ ਹੈ ਤੁਹਾਡੇ ਕੰਮਾਂ ਨੂੰ ਕਰਨ ਲਈ ਜਾਂ ਤੁਹਾਡੀਆਂ ਦੁਹਾਈ ਨੂੰ ਸੁਣਦੇ ਲਈ। ਇਸ ਲਈ ਆਪਣੇ ਆਪ ਦੇ ਵਚਨਾਂ ਦੇ ਵਿੱਚੋਂ ਗੰਢੋ, ਜਿੰਨਾ ਤੱਕ ਇਹ ਵਚਨ ਦੀ ਖੁਰਾਕ ਨਹੀਂ ਆ ਉਹਨਾਂ ਤੱਕ ਤੁਸੀਂ ਸਹੀ ਜੀਵਨ ਨਹੀਂ ਜੀ ਰਹੇ। ਵਚਨਾਂ ਦੀ ਖੁਰਾਕ ਹੈਗੀ ਆ, ਪ੍ਰੋਟੀਨ ਵਚਨਾਂ ਦਾ ਤੁਹਾਡੇ ਅੰਦਰ ਹੈਗਾ, ਫਾਈਬਰ ਤੁਹਾਡੇ ਵਚਨਾਂ ਦਾ ਹੈਗਾ, ਫਿਰ ਤੁਸੀਂ ਜਿੰਦਾ। ਫਾਸਟ ਫੂਡ ਖਾਈ ਜਾਂਦੇ ਬਿਮਾਰੀਆਂ ਲੱਗਦੀਆਂ ਨਾ, ਬਰਗਰ ਪੀਜ਼ਾ ਖਾਂਦੇ ਹੋ, ਨਿਊਡਲ ਟਿੱਕੀਆਂ ਗੋਲ ਗੱਪੇ, ਇਹਨਾਂ ਬਿਮਾਰੀਆਂ ਲੱਗਦੀਆਂ ਨੇ। ਪਰ ਤੁਸੀਂ ਸਹੀ ਰੋਟੀ ਜਦੋਂ ਖਾਂਦੇ ਹੋ, ਘਰ ਦਾ ਪੱਕਿਆ ਦਾ ਭੋਜਨ, ਰੋਟੀ ਦਹੀਂ ਚਾਵਲ ਦਾਲ ਚੌਲ ਖਾਂਦੇ ਹੋ, ਤਾਂ ਤੁਹਾਨੂੰ ਉਹ ਤੰਦਰੁਸਤੀ ਦਿੰਦਾ, ਉਹ ਤੁਹਾਨੂੰ ਮਜ਼ਬੂਤ ਕਰਦਾ। ਫਾਸਟ ਫੂਡ ਨਹੀਂ ਕਰਦਾ, ਘਰ ਦੀ ਰੋਟੀ ਤੁਹਾਨੂੰ ਮਜ਼ਬੂਤ ਕਰਦੀ। ਇਸੇ ਤਰ੍ਹਾਂ ਬਾਹਰਲੀ ਪ੍ਰਾਰਥਨਾ ਤੁਹਾਨੂੰ ਕੁਛ ਨਹੀਂ ਮਜ਼ਬੂਤ ਕਰਨਾ, ਬਾਹਰਲੀ ਪ੍ਰਾਰਥਨਾ ਨੇ ਬੋਲੀ ਜਾਣਾ, ਸੁਣੀ ਸੁਣਾਈ ਰਟੀ ਰਟਾਈ ਪ੍ਰਾਰਥਨਾ ਕਰੀ ਜਾਣਾ, ਬਾਹਰਲੀ ਪ੍ਰਾਰਥਨਾ ਨੇ ਤੁਹਾਡਾ ਕੁਛ ਨਹੀਂ ਕਰਨਾ। ਵਚਨ ਦੀ ਰੋਟੀ ਨਾਲ ਅਗਰ ਤੁਸੀਂ ਪ੍ਰਾਰਥਨਾ ਕਰੋਗੇ ਤੇ ਉਹ ਤੁਹਾਡੇ ਹੱਡਾਂ ਵਿੱਚ ਰਚੂਗੀ, ਤੁਹਾਡੇ ਸਰੀਰ ਵਿੱਚ ਜਾਊਗੀ, ਤੁਹਾਡੇ ਘਰ ਵਿੱਚ ਜਾਊਗੀ, ਤੁਹਾਡੇ ਬੱਚਿਆਂ ਵਿੱਚ ਜਾਊਗੀ, ਤੁਹਾਡੇ ਪਰਿਵਾਰਾਂ ਦੇ ਵਿੱਚ ਉਹ ਰੋਟੀ ਜਾਊਗੀ, ਤੇ ਤੁਸੀਂ ਬਲ ਪਾਓਗੇ, ਤੁਸੀਂ ਸ਼ਕਤੀ ਪਾਓਗੇ। ਹਾਲੇਲੂਇਆ। ਇਸ ਲਈ ਅਜੂਬ ਇਹਨਾਂ ਧਰਮੀ ਜਨ, ਉਹਦੇ ਤੇ ਵਿਪੱਤੀ ਆ ਗਈ, ਮਤ ਇਹ ਸੋਚੀਏ ਕਿ ਸਾਡੇ ਤੇ ਕੋਈ ਪ੍ਰੋਬਲਮ ਨਹੀਂ ਆ ਸਕਦੀ, ਸਾਡੇ ਤੇ ਆਉਣੀਆਂ 100% ਆਉਂਦੀਆਂ, ਪਰ ਕੀ ਹੋਣਾ ਕਿ ਜੇ ਆਪਾਂ ਸਟੈਂਡ ਤੇ ਖੜੇ ਰਹਿੰਦੇ ਹਾਂ, ਅਸੀਂ ਆੜੇ ਤੇ ਖੜੇ ਰਹਿੰਦੇ, ਚਰਚ ਦੇ ਨਾਲ ਵਫਾਦਾਰ ਰਹਿੰਦੇ ਹਾਂ, ਹਰ ਪੱਖ ਵਿੱਚ ਵਫਾਦਾਰ ਰਹਿੰਦੇ ਹਾਂ, ਤੇ ਪਰਮੇਸ਼ਰ ਸਾਨੂੰ ਉਸ ਵਿਪੱਤੀ ਦੇ ਵਿੱਚ ਖੁਦ ਕੱਢ ਕੇ ਬਾਹਰ ਖੜਦਾ, ਕਿਉਂਕਿ ਅਸੀਂ ਆਪਣੀ ਵਫਾਦਾਰੀ ਨੂੰ ਦੱਸ ਦਿੱਤਾ। ਅਜੂਬ ਨੇ ਲਾਸਟ